गुड मॉर्निंग डियर स्टूडेंट्स, पंजाब मैरिटोरियस एंट्रेंस एग्जामिनेशन कार्बन एंड इट्स कंपाउंड का पहला पार्ट अज मैं लैके थोड़े नाल आई हाँ। एंड टूडेज़ कोट इज, इफ यू रियली वॉन्ट टू डू समथिंग यू विल फाइंड अ वे, इफ यू डोंट यू विल फाइंड एन एक्सक्यूज। बेटा जेडे बच्चों ने तो मैरिटोरियस की तैयारी करनी है, उन्होंने तो सानू लभ लिया अपना वे, लभ लिया कि किदा उन्होंने वो गोल अचीव करना है। पर जिन्हों ये वे नहीं लभ्या वो स्टिल एक्सक्यूजेस कर रहे हैं कि कोविड 19 करके सब कुछ बंद है, तो असी तैयारी किदा करिए। सो विद पॉजिटिव वाइब्स लेट अस स्टार्ट आर फस्ट टॉपिक ऑफ दिस कार्बन एंड इट्स कंपाउंड। इस तो पहले मैं ये दसना चाहनी हाँ कि इस चैप्टर नू मैं दो भागों वंड लिया। पहला मैं जेडे अज क्वेश्चनस लए हैं वह नॉमन क्लेचर तक लए है, कल दे पार्ट विच जेडे मैं क्वेश्चनस लवांगी वो सोप्स ते डिटर्जेंट ते नाल दे नाल जिहड़ियां कैमिकल प्रॉपर्टीज़ है, रसायनिक गुण है कार्बन दे, उन्हां दे लवांगी। अज मैं नॉमन क्लेचर तक इस चैप्टर की ईच एंड एवरी ची गल तुहाडे नाल डिस्कस करांगी। नाउ लेट अस स्टार्ट। आर फस्ट इज स्ट्रक्चरल फॉर्मूले। बेटा मैं रसायनिक फॉर्मूले लए है जिहड़े तुसीं याद करने आम सूत्र। मैं तुहानूं दसना चाहती सी एक्चुअली कि मिथेन च एक कार्बन हुंदा है, ठीक है, इथेन च दो कार्बन होंदे ने, ठीक है, प्रोपेन च तीन कार्बन होंदे ने, प्रोप लगे उहदे नाल तीन कार्बन है, ब्यूटेन च चार कार्बन है, पेंटेन च पंज कार्बन है, ते हेक्सेन च छे कार्बन है। बेसिकली यू पीपल डील विद हेक्सेन तक, ठीक है ना। इसलिए तुसीं इत्थे तक तो याद कर ही लेना, मिथ इथ प्रोप ब्यूट पेंट हेक्सेन। आ देखो कार्बन एक दो तीन चार पांच छे। नैक्सट इज जिहड़ी चीज़ मैं लई है बेटा इलैक्ट्रॉन डॉट स्ट्रक्चर लई है, बहुत इंपॉर्टेंट है। आ देखो इलैक्ट्रॉन डॉट स्ट्रक्चर ऑफ इथेन। इथेन का तुहानू सारिआं नू फॉर्मूला पता है, दो कार्बन सी सिंगल आपस च अटैच हुंदे है, नाल किन्ने हाइड्रोजन हुंदे है साडे को, एक दो तीन चार, ठीक है, चार पांच ते छे हाइड्रोजन, ठीक है बेटा। मैं तुहानू इत्थे बेसिकली ये दसना चाहनी हाँ कि एक बॉन्ड जिहड़ा वो दो इलैक्ट्रॉन का बनता है। कई बार क्वेश्चन आ सकता है मल्टीपल चॉइस कि जिहड़ा बॉन्ड है जिहड़ा एक बंधन है वह किन्ने इलैक्ट्रॉन्स का बनता है, तो दो इलैक्ट्रॉन्स का बनता है। इदा ही मैं इथीन का इलैक्ट्रॉन डॉट स्ट्रक्चर लिया तो उहदे च सी डबल बॉन्ड है, ठीक है। इदा ही मैं इलैक्ट्रॉन डॉट स्ट्रक्चर ऑफ इथाइन लिया तो उहदे च ट्रिपल बॉन्ड है। क्यों? क्योंकि सेंटर च गिन लो एक दो तीन चार पाँच छे इलैक्ट्रॉन है, छे इलैक्ट्रॉन मतलब तीन बॉन्ड, चार इलैक्ट्रॉन मतलब दो बॉन्ड, तो एक दो इलैक्ट्रॉन मतलब एक बॉन्ड, ठीक है। अगे मैं एक चीज़ होर तुहाडे लई लई है फंक्शनल ग्रुप, वक्रे वक्रे जिहड़े ग्रुप्स है उहदे करके जिहड़ा हैलोजन है वह अगेतर है, उहदे च क्लोरो ब्रोमो ते तुसी आइडो आंदे ने, अल्कोहल च ओ एल है, ठीक है ना बेटा। अल्कोहल च की है ओ एल है तुहाडा, ठीक है। अगे मैं गल करांगी तुहाडे बेसिकली एक क्रियात्मक समूह ने, अल्कोहल च ओ एल लगता है, ठीक है, एल्डिहाइड च ए एल लगता है, कीटोन च ओ एन ओ ई लगता है, कार्बोक्सिलिक एसिड च ओइक एसिड लगता है, दोहरा बंधन ईन च लगता है, तो तेरा बंधन आइन च लगता है। बेटा ये नॉमन क्लेचर की बहुत अच्छी वीडियो पढ़ो पंजाब पढ़ाओ पंजाब जलंधर से अवेलेबल है, टेंथ के सैक्शन से जाके उत्थे तुहानू सारा कुछ ये रिलेटिड मिल जाएगा कि असी नॉमन क्लेचर यानी नाम किदा देने हैं। हुण जिद्दां देखो आ क्लोरो है, ठीक है, मैं क्या अगेतर लगता है तो आप नाम की देवांगे अगे ला के क्लोरो, कार्बन किन्ने एक दो तीन, प्रोपेन, ठीक है, इदा ही ब्रोमो प्रोपेन, इदा ही जे साढ़े को अल्कोहल है तो वह प्रोपेनोल, जे एल्डिहाइड है तो प्रोपेनल, जे कीटोन है तो प्रोपेनोन, जे कार्बोक्सिलिक एसिड है तो प्रोपेनोइक एसिड। यूजअली जिहड़ा तुहाडा मल्टीपल चॉइस क्वेश्चन है कार्बन एंड इट्स कंपाउंड्स उच्च इहदा ही क्वेश्चन आंदा है कि हेठ लिखे का नामकरण करो, ठीक है। इसलिए प्लीज़ बेटा पढ़ो पंजाब पढ़ाओ पंजाब जलंधर से नॉमन क्लेचर की वीडियो नू चंगी तरह देखो, नामकरण की वीडियो नू अवेलेबल है उत्थे जिहदे नाल तुहानू ये ज़्यादा क्लीयर होएगा। अगे गल करांगी अज के मल्टीपल चॉइस की, तो पहली गल है कि कार्बन किस तरह के बंधन बनाता है, कार्बन मेक्स विच टाइप ऑफ बॉन्ड्स, आयनिक बंधन, सह संयोजन बंधन, इलैक्ट्रोवेलेंट बंधन कि इन्हां विचों सारे ही। तो बेटा कार्बन जिदा तुहानू पता है कि कार्बन की विल अटोमिक नंबर छे है, इसकी विलंती दो ते चार है,
ਹੁਣ ਨਾ ਤਾਂ ਇਹ ਚਾਰ ਇਲੈਕਟ੍ਰੋਨ ਕਿਸੇ ਨੂੰ ਦੇ ਸਕਦਾ ਨਾ ਕਿਸੇ ਕੋਲ ਚਾਰ ਲੈ ਸਕਦਾ ਤਾਂ ਕਿ ਇਹਦੇ ਬਾਹਰਲੇ ਸ਼ੈੱਲ ਵਿੱਚ ਕਿੰਨੇ ਇਲੈਕਟ੍ਰੋਨ ਹੋ ਜਾਣ ਅੱਠ ਹੋ ਜਾਣ ਇਸ ਲਈ ਇਹ ਆਇਨਿਕ ਬੰਧਨ ਨਹੀਂ ਬਣਾਉਂਦਾ ਇਹਨੂੰ ਕ੍ਰੋਸ ਕਰ ਲਓ ਆਇਨਿਕ ਬੰਧਨ ਨੂੰ ਠੀਕ ਹੈ ਇਹ ਕਿੱਦਾਂ ਦੇ ਬੰਧਨ ਬਣਾਉਂਦਾ ਹੈ ਇਹ ਸਹਿ ਸੰਯੋਜਕ ਬੰਧਨ ਬਣਾਉਂਦਾ ਹੈ ਔਰ ਬੀ ਆਪਸ਼ਨ ਇਜ਼ ਰਾਈਟ ਕਿਉਂ ਇਹ ਸਹਿ ਸੰਯੋਜਕ ਬੰਧਨ ਬਣਾਉਂਦਾ ਔਰ ਬੀ ਆਪਸ਼ਨ ਇਜ਼ ਰਾਈਟ ਕਿਉਂਕਿ ਇਹ ਸ਼ੇਅਰਿੰਗ ਦੇ ਨਾਲ ਬੌਂਡ ਬਣਾਉਂਦਾ ਕਿਹਦੇ ਨਾਲ ਬੌਂਡ ਬਣਾਉਂਦਾ ਸ਼ੇਅਰਿੰਗ ਦੇ ਨਾਲ ਅਤੇ ਇਲੈਕਟ੍ਰੋਵਾਲੈਂਟ ਵੀ ਰੋਂਗ ਹੋ ਗਿਆ ਅਤੇ ਇਹਨਾਂ ਵਿੱਚੋਂ ਸਾਰੇ ਵੀ ਰੋਂਗ ਹੋ ਗਿਆ ਕਾਰਬਨ ਕਿਸ ਤਰ੍ਹਾਂ ਦੇ ਬੰਧਨ ਬਣਾਉਂਦਾ ਹੈ ਕਾਰਬਨ ਕੋਵਲੈਂਟ ਬੌਂਡ ਬਣਾਉਂਦਾ ਹੈ ਸਹਿ ਸੰਯੋਜਨ ਬੰਧਨ ਬਣਾਉਂਦਾ ਹੈ ਨਾਓ ਆਰ ਸੈਕਿੰਡ ਕੁਸ਼ਚਨ ਇਜ਼ ਕਾਰਬਨ ਦਾ ਕਿਹੜਾ ਭਿੰਨ ਰੂਪ ਸਭ ਤੋਂ ਸਖ਼ਤ ਹੈ ਬੇਟਾ ਭਿੰਨ ਰੂਪ ਨੂੰ ਅਸੀਂ ਇੰਗਲਿਸ਼ 'ਚ ਕਹਿੰਦੇ ਹਾਂ ਐਲੋਟ੍ਰੋਪ ਪਹਿਲੇ ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਤੁਹਾਡੀ ਬੁੱਕ ਦੇ ਵਿੱਚ ਵੈਸੇ ਤਾਂ ਕਾਰਬਨ ਦੇ ਬਹੁਤ ਭਿੰਨ ਰੂਪ ਹੁੰਦੇ ਨੇ ਪਰ ਤੁਹਾਡੀ ਬੁੱਕ 'ਚ ਤਿੰਨ ਭਿੰਨ ਰੂਪ ਡਿਸਕਸ ਨੇ ਗ੍ਰੇਫਾਈਟ ਡਾਇਮੰਡ ਅਤੇ ਫਲੂਰੀਨ ਹੁਣ ਜਦੋਂ ਉਹਨੇ ਪੁੱਛ ਲਿਆ ਕਿ ਸਭ ਤੋਂ ਸਖ਼ਤ ਕਿਹੜਾ ਤਾਂ ਆਪਸ਼ਨਸ 'ਚ ਤਿੰਨੋਂ ਹੀ ਹੋਣਗੇ ਬੇਟਾ ਹੀਰਾ ਡਾਇਮੰਡ ਦਾ ਸਭ ਸੋਰੀ ਹੀਰਾ ਕਾਰਬਨ ਦਾ ਸਭ ਤੋਂ ਹਾਰਡੈਸਟ ਭਿੰਨ ਰੂਪ ਹੈ ਨਾ ਗ੍ਰੇਫਾਈਟ ਹੈ ਬੇਟਾ ਨਾ ਤੁਹਾਡਾ ਫਲੂਰੀਨ ਹੈ ਇਸ ਲਈ ਸਾਡਾ ਆਂਸਰ ਹੈ ਬੀ ਠੀਕ ਹੈ ਬੇਟਾ ਹੀਰਾ ਜਿਹੜਾ ਹੈ ਸਭ ਤੋਂ ਸਖ਼ਤ ਜਿਹੜਾ ਹੈ ਉਹ ਤੱਤ ਮੰਨਿਆ ਗਿਆ ਹੈ ਹਜੇ ਤੱਕ ਧਰਤੀ 'ਚ ਅੱਗੇ ਗੱਲ ਕਰਾਂਗੇ ਕਾਰਬਨ ਦੀ ਸੰਯੋਜਕਤਾ ਕਿੰਨੀ ਹੁੰਦੀ ਹੈ ਵਟ ਇਜ਼ ਦਾ ਵੈਲੈਂਸੀ ਆਫ ਕਾਰਬਨ ਅਤੇ ਹੁਣੇ ਮੈਂ ਗੱਲ ਕੀਤੀ ਕਾਰਬਨ ਦਾ ਪਰਮਾਣੂ ਸੰਖਿਆ 6 ਹੈ ਅਤੇ ਕਾਰਬਨ ਦੇ ਬਾਹਰਲੇ ਸ਼ੈੱਲ ਵਿੱਚ ਕਿੰਨੇ ਇਲੈਕਟ੍ਰੋਨ ਹੁੰਦੇ ਨੇ 4 ਇਸ ਲਈ ਕਾਰਬਨ ਦੀ ਸੰਯੋਜਕਤਾ ਕਿੰਨੀ ਹੈ 4 ਇਸ ਲਈ ਸਾਡੀ ਕਿਹੜੀ ਆਪਸ਼ਨ ਸਹੀ ਹੈ ਏ ਕਿਹੜੀ ਆਪਸ਼ਨ ਸਹੀ ਹੈ ਏ ਅੱਗੇ ਗੱਲ ਕਰਾਂਗੀ ਕਾਰਬਨ ਵਿੱਚ ਕਾਰਬਨ ਦੇ ਪਰਮਾਣੂਆਂ ਨਾਲ ਬੰਧਨ ਬਣਾਉਣ ਦੀ ਵਿਚਿੱਤਰ ਸਮਰੱਥਾ ਨੂੰ ਕੀ ਕਹਿੰਦੇ ਹਾਂ ਬੇਟਾ ਕਾਰਬਨ 'ਚ ਬੜੀ ਪ੍ਰੋਪਰਟੀ ਹੈ ਕਿ ਇਹ ਆਪਣੇ ਨਾਲ ਹੀ ਬੰਧਨ ਬਣਾਉਂਦਾ ਹੈ ਜਿੱਦਾਂ ਕਿ ਇੱਦਾਂ ਸਿੰਗਲ ਬੌਂਡ ਵੀ ਬਣਾਉਂਦਾ ਹੈ ਡਬਲ ਵੀ ਬਣਾਉਂਦਾ ਹੈ ਟ੍ਰਿਪਲ ਵੀ ਬਣਾਉਂਦਾ ਹੈ ਚੇਨਸ ਵੀ ਬਣਾਉਂਦਾ ਹੈ ਬ੍ਰਾਂਚ ਵੀ ਬਣਾਉਂਦਾ ਹੈ ਅਤੇ ਇਸ ਪ੍ਰੋਪਰਟੀ ਨੂੰ ਅਸੀਂ ਕੀ ਕਹਿੰਦੇ ਹਾਂ ਕਿ ਜਿਹੜਾ ਕਾਰਬਨ ਆਪਣੇ ਦੇ ਨਾਲ ਸੈਲਫ ਲਿੰਕੇਜ ਕਰਦਾ ਬੇਟਾ ਇੰਗਲਿਸ਼ 'ਚ ਕਹਿੰਦੇ ਹਾਂ ਦ ਸੈਲਫ ਲਿੰਕੇਜ ਪ੍ਰੋਪਰਟੀ ਆਫ ਕਾਰਬਨ ਇਜ਼ ਨੋਨ ਐਜ਼ ਕੈਟੀਨੇਸ਼ਨ ਲੜੀ ਬੰਧਨ ਕਹਿੰਦੇ ਹਾਂ ਇਹਨੂੰ ਕੀ ਕਹਿੰਦੇ ਹਾਂ ਕੈਟੀਨੇਸ਼ਨ ਨਾ ਹੋਮੋਲੋਗਸ ਕਹਿੰਦੇ ਹਾਂ ਨਾ ਫਲੂਰੀਨ ਤੋਂ ਉਹਦਾ ਭਿੰਨ ਰੂਪ ਹੈ ਅਤੇ ਇਹਨਾਂ ਵਿੱਚੋਂ ਕੋਈ ਨਹੀਂ ਲੜੀ ਬੰਧਨ ਯਾਨੀ ਕੈਟੀਨੇਸ਼ਨ ਠੀਕ ਹੈ ਬੇਟਾ ਤੁਹਾਡੀ ਆਪਸ਼ਨ ਕਿਹੜੀ ਰਾਈਟ ਹੈ ਏ ਕਿਹੜੀ ਆਪਸ਼ਨ ਰਾਈਟ ਹੈ ਏ ਮਤਲਬ ਕਾਰਬਨ ਵਿੱਚ ਕਾਰਬਨ ਦੇ ਹੀ ਪਰਮਾਣੂਆਂ ਨਾਲ ਬੰਧਨ ਬਣਾਉਣ ਦੀ ਸਮਰੱਥਾ ਨੂੰ ਅਸੀਂ ਲੜੀ ਬੰਧਨ ਜਾਂ ਕੈਟੀਨੇਸ਼ਨ ਕਹਿੰਦੇ ਹਾਂ ਅੱਗੇ ਗੱਲ ਕਰਾਂਗੇ ਕਾਰਬਨ ਦੇ ਉਹ ਯੋਗਿਕ ਜਿਨ੍ਹਾਂ ਵਿਚਕਾਰ 12 ਜਾਂ 13 ਬੰਧਨ ਹੁੰਦਾ ਹੈ ਨੂੰ ਕੀ ਕਹਿੰਦੇ ਨੇ ਦ ਕਾਰਬਨ ਕੰਪਾਊਂਡਸ ਹੈਵਿੰਗ ਡਬਲ ਔਰ ਟ੍ਰਿਪਲ ਬੌਂਡਸ ਬਿਟਵੀਨ ਦੈਮ ਆਰ ਨੋਨ ਐਜ਼ ਦੇਖੋ ਬੇਟਾ ਆਹ ਸਾਡੇ ਕਾਰਬਨ ਇੱਕ ਕਾਰਬਨ 'ਚ ਸਿੰਗਲ ਬੌਂਡ ਹੁੰਦਾ ਹੈ ਜਿਹਨੂੰ ਆਪਾਂ ਅਲਕੇਨ ਕਹਿੰਦੇ ਹਾਂ ਡਬਲ ਨੂੰ ਆਪਾਂ ਅਲਕੀਨ ਕਹਿੰਦੇ ਹਾਂ ਅਤੇ ਟ੍ਰਿਪਲ ਨੂੰ ਆਪਾਂ ਅਲਕਾਈਨ ਕਹਿੰਦੇ ਹਾਂ ਠੀਕ ਹੈ ਨਾ ਇਗਜ਼ਾਮਪਲ ਦੇਵਾਂਗੀ ਇਥੇਨ ਇਥੀਨ ਅਤੇ ਇਥਾਈਨ ਹੁਣ ਜਿਹੜੇ ਤਾਂ ਸਿੰਗਲ ਬੌਂਡ ਹੁੰਦੇ ਨੇ ਉਹ ਤਾਂ ਹੁੰਦੇ ਨੇ ਸੈਚੂਰੇਟਿਡ ਹਾਈਡਰੋਕਾਰਬਨ ਪਰ ਜਿੰਨਾ 'ਚ ਆਪਾਂ ਕੁਸ਼ਚਨ 'ਚ ਕੀ ਪੁੱਛਿਆ ਦੋਹਰਾ ਅਤੇ ਤੀਹਰਾ ਬੰਧਨ ਹੋਵੇ ਬੇਟਾ ਦੇ ਆਰ ਨੋਨ ਐਜ਼ ਅਨਸੈਚੂਰੇਟਿਡ ਹਾਈਡਰੋਕਾਰਬਨਸ ਜਿਨ੍ਹਾਂ ਨੂੰ ਆਪਾਂ ਕਹਿੰਦੇ ਹਾਂ ਅਸੰਤ੍ਰਿਪਤ ਕਾਰਬਨ ਯੋਗਿਕ ਇਹਦਾ ਮਤਲਬ ਸਾਡੀ ਆਪਸ਼ਨ ਕਿਹੜੀ ਸਹੀ ਹੈ ਬੀ ਆਪਸ਼ਨ ਕਿਹੜੀ ਸਹੀ ਹੈ ਬੀ ਬੇਟਾ ਸੀ ਆਪਸ਼ਨ ਦੀ ਇੱਥੇ ਗੱਲ ਕਰਾਂਗੀ ਬਨੰਤਰੀ ਸਮੰਗਮ ਯਾਨੀ ਸਟਰਕਚਰਲ ਆਈਸੋਮਰਸ ਉਹ ਨਹੀਂ ਹੁੰਦੇ ਹੈ ਠੀਕ ਹੈ ਇਹ ਸਿੰਗਲ ਬੌਂਡ ਵਾਲੇ ਹੁੰਦੇ ਨੇ ਸੈਚੂਰੇਟਿਡ ਹਾਈਡਰੋਕਾਰਬਨਸ ਡਬਲ ਅਤੇ ਟ੍ਰਿਪਲ ਵਾਲੇ ਹੁੰਦੇ ਨੇ ਅਨਸੈਚੂਰੇਟਿਡ ਹਾਈਡਰੋਕਾਰਬਨਸ ਠੀਕ ਹੈ ਸਿਕਸ ਕੁਸ਼ਚਨ ਦੀ ਗੱਲ ਕਰਾਂਗੀ ਤੁਹਾਡੇ ਨਾਲ ਸਮਜਾਤੀ ਲੜੀ ਵਿੱਚ ਕਿੰਨੀ ਇਕਾਈ ਦਾ ਫਰਕ ਹੁੰਦਾ ਹੈ ਵਟ ਇਜ਼ ਦਾ ਡਿਫਰੈਂਸ ਬਿਟਵੀਨ ਦ ਹੋਮੋਲੋਗਸ ਸੀਰੀਜ਼ ਤਾਂ ਸਭ ਤੋਂ ਪਹਿਲੇ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਕਿ ਸਮਜਾਤੀ ਲੜੀ ਅਤੇ ਹੋਮੋਲੋਗਸ ਸੀਰੀਜ਼ ਕੀ ਹੈ ਬੇਟਾ ਦੇਖੋ ਜਿੱਦਾਂ ਮੈਂ ਇੱਥੇ ਅਲਕੇਨ ਦਾ ਪਹਿਲਾ ਮੈਂਬਰ ਲਿਖਿਆ ਮੀਥੇਨ ਦੂਜਾ ਮੈਂਬਰ ਮੈਂ ਲਿਖਿਆ ਈਥੇਨ ਜੇ ਤੁਸੀਂ ਗੱਲ ਕਰੋ ਤਾਂ ਤੁਹਾਨੂੰ ਸਾਰਿਆਂ ਨੂੰ ਮਾਈਨਸ ਕਰਨਾ ਆਉਂਦਾ ਇੱਕ ਕਾਰਬਨ ਹੈ ਇੱਥੇ ਦੋ ਇੱਥੇ ਇੱਕ ਯਾਨੀ ਇਹਨਾਂ 'ਚ ਡਿਫਰੈਂਸ ਕਿੰਨਾ ਇੱਕ ਕਾਰਬਨ ਦਾ
ਤੇ ਹਾਈਡਰੋਜਨ ਇੱਥੇ 6 ਹੈ ਤੇ ਇੱਥੇ 4 ਹੈ ਤੇ ਇਹਨਾਂ 'ਚ ਕਿੰਨਾ ਡਿਫਰੈਂਸ ਹੋ ਗਿਆ CH2 ਦਾ। ਜੇ ਮੈਂ ਅਗਲੇ ਮੈਂਬਰ ਦੀ ਗੱਲ ਕਰਾਂ ਤਾਂ ਉਹ ਹੁੰਦਾ ਹੈ ਪ੍ਰੋਪੇਨ C3H8। ਤੇ ਦੁਬਾਰਾ ਦੇਖੋ C3 'ਚੋਂ C2 ਗਏ ਤਾਂ ਫਿਰ C ਆ ਗਿਆ, H8 'ਚੋਂ 6 ਗਏ ਤੇ ਫਿਰ 2 ਆ ਗਿਆ। ਇਹ ਸਮਝਾਤੀ ਲੜੀ ਦੀ ਉਦਾਹਰਨ ਲਈ ਮੈਂ ਅਲਕੇਨ ਲਈ। ਬੇਟਾ ਜੇ ਤੁਸੀਂ ਇਹ ਚੈਪਟਰਸ 'ਚ ਕਨਫਿਊਜ਼ ਹੋ, ਜੇ ਕਿਤੇ ਹਜੇ ਵੀ 10ਵੀਂ 'ਚ ਤੁਹਾਡਾ ਕੋਈ ਡਾਊਟ ਨਹੀਂ ਕਲੀਅਰ ਹੋਇਆ, ਤਾਂ ਮੈਂ ਤੁਹਾਨੂੰ ਬਾਰ ਬਾਰ ਕਹਿ ਰਹੀ ਹਾਂ ਕਿ ਤੁਸੀਂ ਇਹਦੀਆਂ ਵੀਡੀਓਜ਼ ਦੇਖੋ, ਤੁਹਾਨੂੰ ਈਚ ਐਂਡ ਐਵਰੀ ਥਿੰਗ ਕਲੀਅਰ ਹੋ ਜਾਏਗੀ। ਠੀਕ ਹੈ ਬੇਟਾ, CH4 C2H6 C3H8 ਅਤੇ CH2CH, ਇਹਦਾ ਮਤਲਬ ਸਮਝਾਤੀ ਲੜੀ ਵਿੱਚ ਕਿੰਨੀ ਇਕਾਈ ਦਾ ਫਰਕ ਹੁੰਦਾ, ਕਿੰਨੀ ਯੂਨਿਟ ਦਾ ਫਰਕ ਹੁੰਦਾ, ਨਾ CH3 ਯੂਨਿਟ ਦਾ, ਨਾ CH4 ਦਾ, ਨਾ CH ਦਾ, ਕਿੰਨੀ ਯੂਨਿਟ ਦਾ ਫਰਕ ਹੁੰਦਾ, CH2 ਯੂਨਿਟ ਦਾ। ਐਂਡ ਆਰ ਆਪਸ਼ਨ ਏ ਇਜ਼ ਰਾਈਟ ਆਪਸ਼ਨ। ਠੀਕ ਹੈ ਬੇਟਾ, ਅੱਗੇ ਗੱਲ ਕਰਾਂਗੇ 7th ਕੁਸ਼ਚਨ ਦੀ। CH2 BR ਦਾ ਨਾਮਕਰਨ ਕੀ ਹੋਏਗਾ? ਸਭ ਤੋਂ ਪਹਿਲੇ ਤਾਂ ਦੇਖੋ ਕਾਰਬਨ ਕਿੰਨੇ ਨੇ, ਦੋ। ਦੋ ਲਈ ਮੈਂ ਤੁਹਾਨੂੰ ਪਹਿਲੇ ਪੇਜ 'ਚ ਦੱਸਿਆ ਕੀ ਲੱਗਦਾ, ਇੱਥ ਸਿੰਗਲ ਬੌਂਡ ਹੈ ਸਾਰੇ, ਇਥੇਨ ਹੋ ਗਏ, ਅਤੇ ਬ੍ਰੋਮਿਨ ਲੱਗਦਾ ਅੱਗੇ, ਇਹਦੇ ਲਈ ਕੀ ਲੱਗ ਗਿਆ, ਬ੍ਰੋਮੋ, ਯਾਨੀ ਇਸਦਾ ਨਾਮ ਕੀ ਹੋਏਗਾ, ਬ੍ਰੋਮੋ ਈਥੇਨ। ਬੇਟਾ ਜੇ ਤਾਂ ਇੱਕ ਕਾਰਬਨ ਹੁੰਦਾ ਫਿਰ ਮੀਥੇਨ ਲੱਗਣਾ ਸੀ, ਜੇ 3 ਹੁੰਦੇ ਫਿਰ ਪ੍ਰੋਪੇਨ ਲੱਗਣਾ ਸੀ, ਜੇ 4 ਹੁੰਦੇ ਫਿਰ ਬਿਊਟੇਨ ਲੱਗਣਾ ਸੀ। ਇਹਦਾ ਮਤਲਬ ਇਹ ਕਿੰਨੇ ਨੇ, ਬ੍ਰੋਮੋ ਈਥੇਨ। ਠੀਕ ਹੈ ਬੇਟਾ, ਅਗਲਾ ਕੁਸ਼ਚਨ ਕਰਾਂਗੇ। OH ਜਿਹੜਾ ਕਿਰਿਆਤਮਿਕ ਸਮੂਹ ਹੈ ਕਿਸ ਲਈ ਵਰਤਿਆ ਜਾਂਦਾ, ਯਾਨੀ OH ਫੰਕਸ਼ਨਲ ਗਰੁੱਪ ਕਿਸ ਲਈ ਵਰਤਿਆ ਜਾਂਦਾ ਹੈ, ਐਲਡੀਹਾਈਡ ਲਈ ਨੋ, ਕੀਟੋਨ ਲਈ ਨੋ, ਹੈਲੋਜਨ ਲਈ ਨੋ, ਅਲਕੋਹਲ ਲਈ। ਬੇਟਾ ਠੀਕ ਹੈ, OH ਜਿਹਨੂੰ ਆਪਾਂ ਕਹਿੰਦੇ ਮੀਥੇਨੋਲ, ਈਥੇਨੋਲ, ਪ੍ਰੋਪੇਨੋਲ, OH ਕਿਰਿਆਤਮਿਕ ਸਮੂਹ ਕਿਸ ਲਈ ਵਰਤਿਆ ਜਾਂਦਾ ਹੈ, ਅਲਕੋਹਲ ਲਈ। ਕਿਸ ਲਈ ਵਰਤਿਆ ਜਾਂਦਾ, ਅਲਕੋਹਲ ਲਈ। ਅਤੇ ਨਾਮ 'ਚ ਆਪਾਂ ਇਹਦੇ ਮਗਰ ਜਦੋਂ ਇਹ ਵਰਤਿਆ ਜਾਵੇ ਤਾਂ OL ਵਰਤਦੇ ਹਾਂ, ਜਿਹਨੂੰ ਆਪਾਂ ਕਹਿੰਦੇ ਓਲ। ਠੀਕ ਹੈ, ਅੱਗੇ ਗੱਲ ਕਰਾਂਗੀ 9th ਕੁਸ਼ਚਨ ਦੀ। C5H12 ਕਿਸ ਦਾ ਨਾਮ ਹੈ? ਬੇਟਾ ਤੁਸੀਂ ਤਾਂ ਸਿੰਪਲ ਜੀ ਗੱਲ ਕਾਰਬਨ ਦੇ ਨੰਬਰ ਤੋਂ ਦੇਖ ਕੇ ਹੀ ਕਰ ਸਕਦੇ ਹੋ ਜੱਜ। ਤੁਹਾਨੂੰ ਪਤਾ ਹੈ ਜੀ, 1 ਲਈ ਮਿਥ, ਹੁਣ ਤਾਂ ਤੁਹਾਨੂੰ ਰੱਟ ਗਿਆ ਹੋਣਾ, 2 ਲਈ ਇਥ, 3 ਲਈ ਪ੍ਰੋਪ, 4 ਲਈ ਬਿਊਟ, ਅਤੇ ਕਿੰਨੇ ਕਾਰਬਨ ਹੈ ਸਾਡੇ ਇੱਥੇ, 5। ਇਹਦਾ ਮਤਲਬ ਸਾਡੀ ਆਪਸ਼ਨ ਕਿੰਨੀ ਰਾਈਟ ਹੈ, ਪੈਂਟੇਨ। ਤੁਹਾਡੀ ਆਪਸ਼ਨ ਕਿੰਨੀ ਰਾਈਟ ਹੈ, ਪੈਂਟੇਨ, ਕਿਉਂਕਿ ਪੈਂਟੇਨ 'ਚ ਕਿੰਨੇ ਕਾਰਬਨ ਹੁੰਦੇ ਨੇ, 5। ਅੱਗੇ ਗੱਲ ਕਰਾਂਗੀ, ਹੇ ਇਸ ਦਾ ਨਾਮਕਰਨ ਕਰੋ, ਇਸ ਦਾ ਨਾਮ ਲਿਖੋ। ਬੇਟਾ ਸਭ ਤੋਂ ਪਹਿਲੇ ਤਾਂ ਨਾਮਾਂ ਨੂੰ ਪੜ੍ਹਨਾ ਸ਼ੁਰੂ ਕਰੋ। ਕਲੋਰੋ ਪ੍ਰੋਪੀਨ, ਕਲੋਰੋ ਨਹੀਂ ਹੈਗਾ ਜੀ, ਵਿੱਚ ਗਲਤ ਹੋ ਗਿਆ, ਪ੍ਰੋਪੀਨ ਨਹੀਂ ਆ ਸਕਦਾ ਕਿਉਂਕਿ ਆਹ ਚੀਜ਼ ਦਿੱਤੀ ਹੋਈ ਹੈ। ਠੀਕ ਹੈ, ਹੁਣ ਸਾਡੇ ਕੋਲ 2 ਆਪਸ਼ਨ ਰਹਿ ਗਈਆਂ, ਪ੍ਰੋਪੇਨਲ ਅਤੇ ਪ੍ਰੋਪੇਨੋਇਕ ਐਸਿਡ। ਤੁਹਾਨੂੰ ਪਤਾ ਪਿਛਲੇ ਕੁਸ਼ਚਨ 'ਚ ਮੈਂ ਯਾਦ ਕੀਤਾ ਕਿ ਜਿਹੜਾ ਪ੍ਰੋਪੇਨਲ ਹੈ, ਜਿਹੜਾ ਪ੍ਰੋਪੇਨਲ ਹੈ ਤੁਹਾਡਾ, ਉਹ ਐਲਡੀਹਾਈਡ ਗਰੁੱਪ ਹੁੰਦਾ। ਪ੍ਰੋਪੇਨਲ ਐਲਡੀਹਾਈਡ ਗਰੁੱਪ ਹੁੰਦਾ ਅਤੇ ਪ੍ਰੋਪੇਨੋਇਕ ਐਸਿਡ ਇਜ਼ ਯੂਅਰ C OH, ਇਸ ਨੂੰ ਓਇਕ ਐਸਿਡ ਗਰੁੱਪ ਕਹਿੰਦੇ ਹਨ, ਕਾਰਬੋਕਸਲਿਕ ਐਸਿਡ ਗਰੁੱਪ। ਠੀਕ ਹੈ, ਇਹਦਾ ਮਤਲਬ ਇਹਦਾ ਨਾਮ ਕੀ ਹੋ ਗਿਆ, ਓਇਕ ਐਸਿਡ ਦੇ ਹਿਸਾਬ ਨਾਲ ਇਹਦਾ ਨਾਮ ਹੋ ਗਿਆ ਪ੍ਰੋਪੇਨੋਇਕ ਐਸਿਡ। ਕੀ ਨਾਮ ਹੋ ਗਿਆ, ਨਾ ਇਹਦਾ ਨਾਮ ਹੋਇਆ ਜੀ ਕਲੋਰੋਪ੍ਰੋਪੇਨ, ਨਾ ਇਹਦਾ ਨਾਮ ਹੋਇਆ ਪ੍ਰੋਪੇਨਲ। ਨਲ ਹੁੰਦਾ ਐਲਡੀਹਾਈਡ ਗਰੁੱਪ, ਠੀਕ ਹੈ, ਪ੍ਰੋਪੀਨ ਵੀ ਨਹੀਂ ਹੋਇਆ, ਅਤੇ ਕੀ ਨਾਮ ਹੋ ਗਿਆ, ਪ੍ਰੋਪੇਨੋਇਕ ਐਸਿਡ। ਅੱਗੇ ਗੱਲ ਕਰਾਂਗੇ ਬੇਟਾ, ਅਜਿਹੇ ਯੋਗਿਕ ਜਿਨ੍ਹਾਂ ਦੇ ਸਮਾਨ ਅਨਵੀ ਸੂਤਰ ਹੋਣ ਪਰ ਵਿਭਿੰਨ ਰਚਨਾਵਾਂ ਹੋਣ ਤਾਂ ਉਸ ਨੂੰ ਆਪਾਂ ਕੀ ਕਹਿੰਦੇ ਹਾਂ। ਬੇਟਾ ਇੱਥੇ ਮੈਂ ਤੁਹਾਡੇ ਨਾਲ ਸਿੰਪਲ ਜੀ ਇੱਕ ਗੱਲ ਕਰਾਂਗੀ, ਜਿੱਦਾਂ ਤੁਸੀਂ ਗੱਲ ਲੈ ਲਓ ਬਿਊਟੇਨ ਦੀ, C4H10। ਇੱਕ ਵਾਰੀ ਇੰਗਲਿਸ਼ 'ਚ ਕੁਸ਼ਚਨ ਪੜ੍ਹਦਾ, ਦਾ ਕੰਪਾਊਂਡਸ ਵਿੱਚ ਹੈਵ ਸੇਮ ਮੋਲੀਕੂਲਰ ਫਾਰਮੂਲਾ ਬਟ ਡਿਫਰੈਂਟ ਸਟਰਕਚਰਲ ਫਾਰਮੂਲਾ। ਹੁਣ ਤੁਸੀਂ ਇੱਕ ਤਾਂ ਬਿਊਟੇਨ ਨੂੰ ਸਿੰਪਲ 4 ਚੇਨ ਸਿੱਧੀ ਕਰਕੇ ਕਾਰਬਨ ਪੂਰੇ ਕਰਕੇ ਲਿਖ ਸਕਦੇ ਹੋ, ਪਰ ਅਗਰ ਤੁਸੀਂ ਬਿਊਟੇਨ ਨੂੰ ਚੇਨ ਦੇ ਰੂਪ ਵਿੱਚ ਲਿਖੋ, ਠੀਕ ਹੈ, ਹੁਣ ਦੇਖੋ ਫਾਰਮੂਲਾ ਤਾਂ ਸੇਮ ਹੈ, C4H10, ਯਾਨੀ ਅਨਵੀ ਸੂਤਰ ਤਾਂ ਸੇਮ ਹੈ, ਮੋਲੀਕੂਲਰ ਫਾਰਮੂਲਾ ਤਾਂ ਸੇਮ ਹੈ, ਪਰ ਜੇ ਤੁਸੀਂ ਸਟਰਕਚਰ ਦੇਖੋ ਤਾਂ ਦੋਨਾਂ 'ਚ ਫਰਕ ਹੋਏਗਾ। ਅਤੇ ਸਟਰਕਚਰ ਆ ਗਿਆ ਅਤੇ ਬਣਤਰ ਆ ਗਿਆ, ਅਤੇ ਇਹਦਾ ਮਤਲਬ ਬਣਤਰ 'ਚ ਫਰਕ ਹੈ, ਇਹਦਾ ਮਤਲਬ ਇਹ ਸਾਡੇ ਕੀ ਨੇ, ਬਣਤਰੀ ਸਮੰਗਵ, ਜਾਂ ਜਿਨ੍ਹਾਂ ਨੂੰ ਆਪਾਂ ਕਹਿੰਦੇ ਹਾਂ ਸਟਰਕਚਰਲ ਆਈਸੋਮਰ।
ਅਸੰਤ੍ਰਿਪਤ ਵੀ ਨਹੀਂ, ਤ੍ਰਿਪਤ ਵੀ ਨਹੀਂ ਤੇ ਫਲੂਰੀਨ ਵੀ ਨਹੀਂ। ਅਸੰਤ੍ਰਿਪਤ ਕਿਹੜੇ ਹੁੰਦੇ ਆ? ਜਿਨ੍ਹਾਂ 'ਚ ਡਬਲ ਜਾਂ ਟ੍ਰਿਪਲ ਬੌਂਡ ਹੋਵੇ। ਸੰਤ੍ਰਿਪਤ ਕਿਹੜੇ ਹੁੰਦੇ ਆ? ਜਿਨ੍ਹਾਂ 'ਚ ਸਿੰਗਲ ਬੌਂਡ ਹੋਵੇ। ਤਾਂ ਫਲੂਰੀਨ ਤਾਂ ਕਾਰਬਨ ਦਾ ਭਿੰਨ ਰੂਪ ਹੈ। ਇਹਦਾ ਮਤਲਬ ਸਾਡੀ ਕਿਹੜੀ ਆਪਸ਼ਨ ਠੀਕ ਹੈ? ਸਾਡੀ ਪਹਿਲੀ ਆਪਸ਼ਨ ਠੀਕ ਹੈ, ਬਣਤਰੀ ਸਮੰਗਕ। ਅੱਗੇ ਗੱਲ ਕਰਾਂਗੀ 12th ਕੁਐਸਚਨ ਦੀ। ਹੇਠ ਲਿਖਿਆ ਵਿੱਚੋਂ ਕਿਹੜਾ ਕਿਰਿਆਤਮਿਕ ਸਮੂਹ ਦੀ ਉਦਾਹਰਨ ਹੈ? ਬੇਟਾ ਕਿਰਿਆਤਮਿਕ ਸਮੂਹ ਯਾਨੀ ਫੰਕਸ਼ਨਲ ਗਰੁੱਪ ਨਾ ਜੀ ਬੈਨਜ਼ੀਨ ਹੈ। ਬੈਨਜ਼ੀਨ ਦਾ ਫਾਰਮੂਲਾ ਵੀ ਲਿਖ ਦਿੰਦੀ ਹਾਂ, ਤੁਹਾਨੂੰ ਕਈ ਵਾਰੀ ਪੇਪਰ 'ਚ ਕੁਐਸਚਨ ਆ ਜਾਂਦਾ ਹੈ। C6H6। ਨਾ ਬਿਊਟੇਨ ਹੈ, ਬਿਊਟੇਨ ਦਾ ਫਾਰਮੂਲਾ ਹੁੰਦਾ C4H10। ਠੀਕ ਹੈ। ਅਤੇ ਅਲਕੋਹਲ ਕੀ ਹੈ ਸਾਡਾ? ਅਲਕੋਹਲ ਇਜ਼ ਆਰ ਰਾਈਟ ਆਂਸਰ, ਕਿਉਂਕਿ ਇਹੀ ਸਾਡਾ ਫੰਕਸ਼ਨਲ ਗਰੁੱਪ ਹੈ। ਅਤੇ ਮਿਥੇਨ ਕੀ ਹੈ ਤੁਹਾਡਾ? CH4। ਠੀਕ ਹੈ ਨਾ, ਮਿਥੇਨ ਸਾਡਾ ਕੀ ਹੈ? CH4। ਇਹ ਵੀ ਆਪਸ਼ਨ ਨਹੀਂ ਹੈ। ਇਹਦਾ ਮਤਲਬ ਆ ਰਾਈਟ ਆਪਸ਼ਨ ਇਜ਼ ਅਲਕੋਹਲ। ਠੀਕ ਹੈ। 13th ਕੁਐਸਚਨ ਦੀ ਗੱਲ ਕਰਾਂਗੀ। ਬਿਊਟੇਨੋਨ ਆਂਸਰ ਤੁਹਾਡੇ ਕੁਐਸਚਨ 'ਚ ਹੈ, ਨੋਨ ਵਿੱਚ ਕਿਹੜਾ ਕਿਰਿਆਤਮਿਕ ਸਮੂਹ ਪ੍ਰੈਜੈਂਟ ਹੈ? ਵਿੱਚ ਫੰਕਸ਼ਨਲ ਗਰੁੱਪ ਇਜ਼ ਪ੍ਰੈਜੈਂਟ ਇਨ ਬਿਊਟੇਨ ਬਿਊਟੇਨੋਨ? ਇਹ ਕੁਐਸਚਨ ਪਿਛਲੇ ਸਾਲ ਦੇ ਮੈਰੀਟੋਰੀਅਸ ਦੇ ਪੇਪਰ 'ਚ ਆਇਆ ਹੈ। ਬੇਟਾ ਨੋਨ ਇਜ਼ ਫੋਰ ਕੀਟੋਨ, ਆ ਦੇਖੋ ਕੀਟੋਨ, ਆ ਦੇਖੋ ਇੱਥੇ ਵੀ ਨੋਨ, ਇੱਥੇ ਕੀਟੋਨ। ਇਹਦਾ ਮਤਲਬ ਅਲਕੋਹਲ OH ਲਈ ਹੈ ਬੇਟਾ, ਮੈਂ ਬਾਰ ਬਾਰ ਤੁਹਾਨੂੰ ਦੱਸ ਰਹੀ ਹਾਂ। ਅਲਕੋਹਲ ਕਿਹਦੇ ਲਈ ਲੱਗੇਗਾ? ਓਲ ਲਈ। ਠੀਕ ਹੈ, OH ਲਈ। ਐਲਡੀਹਾਈਡ ਲੱਗੇਗਾ ਅਲ ਲਈ। ਕਾਰਬੋਕਸਲਿਕ ਐਸਿਡ ਲੱਗੇਗਾ ਓਇਕ ਐਸਿਡ ਲਈ ਜਾਂ ਓਇਕ ਤੇਜ਼ਾਬ ਲਈ। ਕੀਟੋਨ, ਇਹਦਾ ਮਤਲਬ ਸਾਡੀ ਆਪਸ਼ਨ ਕਿਹੜੀ ਰਾਈਟ ਹੈ? ਸੀ। ਸਾਡੀ ਆਪਸ਼ਨ ਕਿਹੜੀ ਰਾਈਟ ਹੈ? ਸੀ, ਜਿਹਨੂੰ ਆਪਾਂ ਕਹਿੰਦੇ ਹਾਂ ਕੀਟੋਨ। 14th ਕੁਐਸਚਨ ਦੀ ਗੱਲ ਕਰਾਂਗੀ। ਪ੍ਰੋਪੇਨ ਦਾ ਆਮ ਸੂਤਰ ਕੀ ਹੈ? ਬੇਟਾ ਵਟ ਇਜ਼ ਦਾ ਮੋਲੀਕੂਲਰ ਫਾਰਮੂਲਾ ਆਫ ਪ੍ਰੋਪੇਨ? ਤਾਂ ਸਾਨੂੰ ਪਤਾ ਹੈ ਕਿ ਪ੍ਰੋਪੇਨ 'ਚ ਕਿੰਨੇ ਕਾਰਬਨ ਹੁੰਦੇ ਨੇ? 3। ਜਦੋਂ ਤੁਸੀਂ ਹਾਈਡਰੋਜਨ ਪੂਰੇ ਕਰੋ, 1, 2, 3, 4, 5, ਸਾਡਾ 6, 7, 8। ਇਹਦਾ ਮਤਲਬ ਦੇਖੋ, 3 ਕਾਰਬਨ ਕਿੱਥੇ? ਪਹਿਲੇ ਤਾਂ ਦੋਨੋਂ ਆਪਸ਼ਨਸ ਆਉਣੀਆਂ ਹੀ ਨਹੀਂ। 3 ਕਾਰਬਨ ਵਾਲੀ ਆਪਸ਼ਨਸ ਆਉਣੀਆਂ, ਅਤੇ ਕਾਰਬਨ ਹਾਈਡਰੋਜਨ ਕਿੰਨੇ? 1, 2, 3, 4, 5, 6, 7, 8। ਇਹਦਾ ਮਤਲਬ ਸਾਡੀ ਡੀ ਆਪਸ਼ਨਸ ਬਿਲਕੁਲ ਰਾਈਟ ਹੈ। ਪ੍ਰੋਪੇਨ ਦਾ ਆਮ ਸੂਤਰ ਹੈ C3H8। ਠੀਕ ਹੈ ਬੇਟਾ। 15th ਕੁਐਸਚਨ ਦੀ ਗੱਲ ਕਰਾਂਗੀ। ਈਥੀਨ ਕਿਸ ਤਰ੍ਹਾਂ ਦਾ ਕਾਰਬਨ ਯੋਗਿਕ ਹੈ? ਵਟ ਟਾਈਪ ਆਫ ਕਾਰਬਨ ਕੰਪਾਊਂਡ ਇਜ਼ ਈਥੀਨ? ਅਸੰਤ੍ਰਿਪਤ, ਸੰਤ੍ਰਿਪਤ, ਫੰਕਸ਼ਨਲ, ਸਮੰਗਮ? ਬੇਟਾ ਪਹਿਲੇ ਤੁਹਾਨੂੰ ਅਸੰਤ੍ਰਿਪਤ ਬਾਰੇ ਮੈਂ 10 ਵਾਰੀ ਦੱਸਿਆ, ਪਰ ਸਭ ਤੋਂ ਪਹਿਲੇ ਤੁਹਾਨੂੰ ਈਥੀਨ ਦਾ ਫਾਰਮੂਲਾ ਕਲੀਅਰ ਹੋਣਾ ਚਾਹੀਦਾ ਹੈ। ਦੈਟ ਇਜ਼ ਡਬਲ ਬੌਂਡ, ਹੈ ਨਾ। ਜੇ ਡਬਲ ਬੌਂਡ ਆ ਜਾਏਗਾ ਤਾਂ ਓਬਵੀਅਸ ਹੈ, ਸਾਨੂੰ ਕਾਰਬਨ ਪੂਰੇ ਕਰਨ ਦੀ ਲੋੜ ਹੀ ਨਹੀਂ। ਸਾਡੀ ਆਪਸ਼ਨ ਏ ਇਜ਼ ਰਾਈਟ, ਦੈਟ ਇਜ਼ ਅਸੰਤ੍ਰਿਪਤ ਯੋਗਿਕ। ਠੀਕ ਹੈ ਬੇਟਾ। ਇਸੇ ਤਰ੍ਹਾਂ ਮੈਂ ਤੁਹਾਡੇ ਨਾਲ 15 ਕੁਐਸਚਨਸ ਐਕਸਪਲੇਨ ਕੀਤੇ, ਤੁਹਾਨੂੰ ਪੂਰੀ ਤਰ੍ਹਾਂ ਦੱਸਿਆ ਕੀ ਹੁੰਦੇ ਨੇ ਕਾਰਬਨ ਐਂਡ ਇਟਸ ਕੰਪਾਊਂਡ। ਹਾਫ ਪਾਰਟ ਅਸੀਂ ਅੱਜ ਕੀਤਾ, ਹਾਫ ਪਾਰਟ ਅਸੀਂ ਕੱਲ੍ਹ ਕਰਾਂਗੇ। ਹੋਪ ਕਰਦੀ ਹਾਂ ਕਿ ਇਹ ਚੈਪਟਰ ਤੁਹਾਨੂੰ ਸਮਝ ਆਇਆ ਹੋਏਗਾ। ਧੰਨਵਾਦ।